ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਟੌਪਿਕ ਹੈ ਮੁਕਤਾ ਵਰਡਸ। ਅੱਜ ਅਸੀਂ ਕੁਝ ਮੁਕਤਾ ਵਰਡਸ ਨੂੰ ਬਣਾਵਾਂਗੇ ਅਤੇ ਇਹ ਜਾਣਾਂਗੇ ਕਿ ਮੁਕਤਾ ਵਰਡਸ ਕੀ ਹਨ। ਮੁਕਤਾ ਵਰਡਸ ਉਹ ਵਰਡਸ ਹੁੰਦੇ ਹਨ ਜਿਨ੍ਹਾਂ ਦੇ ਵਿੱਚ ਕੋਈ ਵੀ ਲਗਾ ਜਾਂ ਮਾਤਰਾ ਨਹੀਂ ਲੱਗੀਆਂ ਹੁੰਦੀਆਂ, ਜਿੱਦਾਂ ਕਿ ਕਰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੰਕੜ ਆਦਿ ਨਹੀਂ ਲੱਗਿਆ ਹੁੰਦਾ। ਠੀਕ ਹੈ ਜੀ। ਇੱਥੇ ਮੈਂ ਕੁਝ ਐਲਫਾਬੈਟਸ ਲਿਖੇ ਹਨ ਪੰਜਾਬੀ ਦੇ। ਇਹਨਾਂ ਦੇ ਵਿੱਚੋਂ ਅਸੀਂ ਕੁਝ ਮੁਕਤਾ ਵਰਡਸ ਬਣਾਉਂਦੇ ਹਾਂ, ਜਿੱਦਾਂ ਕਿ ਮੈਂ ਵਰਡ ਲਿਖਣਾ ਹੈ ਡਰ। ਇਹ ਸਾਰੇ ਐਲਫਾਬੈਟਸ ਨਹੀਂ ਹਨ ਪੰਜਾਬੀ ਦੇ, ਮੈਂ ਕੁਝ ਹੀ ਲਿਖੇ ਹਨ। ਜੇ ਮੈਂ ਡਰ ਲਿਖਣਾ ਤਾਂ ਆਈ ਨੋ ਆਈ ਹੈਵ ਡੱਡਾ ਹੀਅਰ, ਡੱਡਾ ਐਂਡ ਰਾਰਾ। ਸੋ ਡੱਡਾ ਐਂਡ ਰਾਰਾ ਮੇਕਸ ਡਰ। ਸੋ ਡੱਡੇ ਵਿੱਚੋਂ ਕਿਹੜਾ ਸਾਊਂਡ ਆਉਂਦਾ ਹੈ? ਡ, ਤੇ ਰਾਰੇ ਵਿੱਚੋਂ ਕਿਹੜਾ ਸਾਊਂਡ ਆਉਂਦਾ ਹੈ? ਰ। ਜੇ ਮੈਂ ਡਰ ਲਿਖਣਾ ਹੈ ਤਾਂ ਮੈਨੂੰ ਕਿੱਦਾਂ ਲਿਖਾਂਗੀ? ਡੱਡਾ ਪਲੱਸ ਰਾਰਾ ਮੇਕਸ ਡਰ। ਸੋ ਜੇ ਮੈਂ ਵਰਡ ਲਿਖਣਾ ਹੈ ਘਰ ਤਾਂ ਮੇਰੇ ਕੋਲ ਇੱਥੇ ਘੱਗਾ ਹੈਗਾ ਆ ਤੇ ਰਾਰਾ ਹੈਗਾ ਆ, ਮੈਂ ਲਿਖਾਂਗੀ ਘਰ। ਸੋ I'll write it like this, ਘੱਗਾ plus ਰਾਰਾ makes ਘਰ। ਜੇ ਮੈਂ ਲਿਖਣਾ ਹੈ ਕਦਮ, so I need to have ਕੱਕਾ makes ਕ sound, ਦੱਦਾ makes the sound, and mama makes m sound. I'll write kadam. Kakka, dada, and mama makes the word kadam. If I need to write the word jagat, so I have to have jajja, which is jajja, gagga, and tatta makes a word jagat. ਇਸ ਤਰ੍ਹਾਂ ਅਸੀਂ ਐਲਫਾਬੈਟਸ ਨੂੰ ਇਕੱਠੇ ਕਰਕੇ ਉਹਨਾਂ ਵਿੱਚੋਂ ਵਰਡਸ ਬਣਾਉਂਦੇ ਹਾਂ। ਠੀਕ ਹੈ। ਥੀਸ ਆਰ ਦਾ ਵਰਡਸ ਆਈ ਆਲਰੇਡੀ ਰੋਟ ਇਨ ਇੰਗਲਿਸ਼। ਇਹ ਵਰਡਸ ਮੈਂ ਆਲਰੇਡੀ ਇੰਗਲਿਸ਼ ਵਿੱਚ ਲਿਖੇ ਆ। ਇਹਨਾਂ ਤੋਂ ਅਸੀਂ ਪੰਜਾਬੀ ਵਿੱਚ ਵਰਡਸ ਬਣਾਉਂਦੇ ਹਾਂ। ਹੌਟ, ਫਸਟ ਵਰਡ ਸਾਡਾ ਕੀ ਹੈ? ਹੌਟ। ਹੌਟ ਇਨ ਪੰਜਾਬੀ ਇਜ਼ ਗਰਮ। ਸੋ ਗਰਮ। ਕਾਪੀ, ਨਕਲ। पेन, दर्द। शाय, शर्म। टाइम, वक़्त। ट्राई, यतन। यतन। बॉडी, तन। तन कितना लिखते हैं? तन। माइंड, मन। शाइन, चमक। सो चमक, चमक। डक, बत्तख। लेटर, खत। Next I have on the list ice, barf. Wheat, kanak. Garlic, lasan. Pea, मटर। पेन, कलम। फ्लोर, फर्श। चाइल्डहुड, बचपन।
एक्सरसाइज कसरत। सॉफ्ट नरम, जिंजर अदरक, रिलीजन धर्म। इन्हां नूं हुण असीं पढ़ लैंदे हां। गरम, नकल, दर्द, शर्म, वक़्त, यतन, तन, मन, चमक, बत्तख, खत, बर्फ, कनक, लसन, मटर, कलम, फरश, बचपन, कसरत, नरम, अदरक ते धर्म। ये सीगे मुक्ता वाले वर्ड्स। ते नैक्सट असी हुण कुछ सेंटेंस बनावांगे। सेंटेंस नूं पंजाबी विच की कहंदे हन? वाक। हुण असी पंजाबी विच कुछ वाक लिखांगे। सो पहले असी लिखते हाँ मटर गरम हन। मटर गरम हन। सो इत्थे लिखते हाँ मटर गरम हन। ਤੇ ਇਹ ਸੈਂਟੈਂਸ ਹੈ ਸਾਡਾ। ਇਹਦੇ ਪਿੱਛੇ ਇੱਕ ਡੰਡੀ ਪਾ ਦਾਂਗੇ ਇਸ ਤਰ੍ਹਾਂ ਨਾਲ, ਜਿੱਦਾਂ ਕਿ ਪੰਜਾਬੀ ਵਿੱਚ ਫੁੱਲ ਸਟਾਪ ਹੁੰਦਾ ਹੈ, ਇੱਥੇ ਇੱਕ ਡੰਡੀ ਹੁੰਦੀ ਹੈ ਤਾਂ ਸਿੱਧੀ। ਸੋ ਮਟਰ ਗਰਮ ਹਨ। ਧਰਮ ਗਰਮ ਕਰ। ਧਰਮ ਗਰਮ ਕਰ। ਧਰਮ ਤੱਤਾ ਰਾਰਾ ਮੰਮਾ ਧਰਮ ਤੱਕਾ ਰਾਰਾ ਮੰਮਾ ਗਰਮ ਕਰ। ਘਰ ਚੱਲ। ਗੱਗਾ ਰਾਰਾ ਕਰ। शलगम नरम हन। शलगम नरम कलम फल। कलम ये हन कुछ मुक्ता वाले वाक ਜਿਹੜੇ कि सेंटेंस। ਤੇ ਅਗਲੇ ਵੀਡੀਓ ਦੇ ਵਿੱਚ ਅਸੀਂ ਕੰਨਾਂ ਵਾਲੇ ਵਰਡਸ ਕਰਾਂਗੇ ਤੇ ਕੰਨਾਂ ਵਾਲੇ ਸੈਂਟੈਂਸਸ ਕਰਾਂਗੇ। ਜੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਤਾਂ ਕਿ ਤੁਹਾਨੂੰ ਅਗਲੇ ਵੀਡੀਓ ਦੀ ਅਪਡੇਟ ਪਤਾ ਚੱਲ ਜਾਏ। ਤੇ ਹੁਣ ਅਸੀਂ ਇੱਥੇ ਹੀ ਬੰਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।